अस्सलाम वालेकुम दोस्तों, तुसी देख रहे हो अनमोल पंजाब टीवी ते मैं तुहाडा मेज़बान मुहम्मद फैसल जोईया। दोस्तों सब तो पहले अपने चैनल करो सबसक्राइब ते नाल ही बैल आइकन नु दबाओ ताकि साडी हर आने वाली नई वीडियो तुहाडे तक बासानी पहुंच सके। दोस्तों अज असी अपने वीरां वास्ते नीली दे गढ़ च आए हां, सियाल डेयरी फार्म है जनाब। पहली वीडियो साडी है इस बंदे कोले, पहले भी इहदियां वीडियो पैंदियां ने होर चैनलों ते, लेकिन अज असी आए हां जनाब वीडियो पाउण वास्ते मार काले हाँ सियाल है जनाब उन्हां दा नाम। पहले भी उन्हां दियां किसी होर चैनलों ते वीडियो पैंदियां ने, अज जनाब उन्होंने सानू मौका दिता, असी उन्होंने बेहद मशहूर हाँ। तो जनाब वीडियो वाल जाण तो पहले मैं अपने वीरां नाल एक छोटी जी गल करांगा कि हाजी साहब इत्थे आए सी, नाम तो मैनू कन्फर्म नहीं उन्होंने याद, गुजरात तो आए ने हाजी साहब, तो साढ़े बड़े मोहसन ने। मैनू कॉल आई सी कल कि जनाब हाजी साहब इत्थे आए ने तुहाडे इलाके दे विच, ते तुसी जनाब उन्होंने वेलकम नहीं किया हैगा, ते लेकिन सानू पता ही नहीं हैगा सी। हाजी साहब सानू कॉल करके आंदे सानू दस दे कि जनाब असी आ रहे तुहाडे इलाके च, ते सानू ते बड़ी खुशी होई है, असी उन्हां दा वेलकम करदे और पूरे भार नाल करदे, उन्हां नू भी पता चल जांदा ते और लोगों नू भी पता चलता कि वाकया ही कोई बंदा गया किसे इलाके च तुहाडा वेलकम होया है। लेकिन वो चुप करके आए ने, पता नहीं उन्हां नू की डर सी, ते वो आके जनाब असी ते वीडियो देखी है ते सानू पता चलिया कि हाजी साहब साढ़े इलाके च आए ने। तो गल है जनाब कि हाजी साहब आए ने तो उन्होंने खुद पता चल गया, जेड़े साढ़े वीर सी उन्होंने दिल के कोई गलत फहमी सी या किसी की अकल के जो कोई पढ़ता सी वो खुल गया है कि जनाब ये खुद ही रेट इन्हें करते हैं, हाजी साहब आए ने तो हाजी साहब ने फिर रेट कट क्यों नहीं करवाया। इस बंदे दियां मैं दो वीडियो पाइया ने जदों का मैं चैनल बनाया, तो दो मजा सेल कीतिया सी, मेरे को सबूत है मेरे चैनल पर पिया। अजमल नाम का बंदा है, वो जनाब बनी गाला तो आया सी मेरे को, मैं उन्होंने इन्हों के कोले लैके गया, दो मजा लिया सनावर खिची को, दो मजा लिया तो जनाब वो मजा इतने इन्होंने दुध उन्होंने पूरा करवाया, जिमें भी करवाया अल्लाह बेहतर जानता की किया है। तो जनाब जो मजा उत्थे पहुँचिया, उस बंदे ने मैनू तीसरे दिन कॉल की कि फैसल साहब गिलास मेरे हाथ से तो मंझ मेरे अगे हैगी है, ठीक है ना, तो वह दुध है तो ना ही मझ जड़ी खड़ोदी, खड़ोवे तो सही ना, दुध भावें देवे एक भाइया खड़ोवे तो सही ना, छलांगा लगा रही उन्हें मैंने कहा जी, जिस तरह की उन्होंने बोली है। मैं उन्होंने कहा सर मेरी जिम्मेदारी है तो मैं मझ वापस करवावगा, उन्होंने कहा ठीक है। मैं उन्होंने कॉल की, मैं कहा सनावर आ वजह तो मझ जनाब तुहाडे कोल जो मझा गई ने उन्होंने एक जी मझ है ना दुध, दूसरी का भी नहीं पूरा है, लेकिन वो बिल्कुल खड़ो नहीं रही, दुध तो उन्हें की देना है। उन्हें कहा भाई जी साड़ी कोई जिम्मेदारी नहीं, असी इतों पूरा करवाते, तू जान तेरा काम जाने, जिम्मेदारी तेरी है, साड़ी जिम्मेदारी नहीं हैगी। मैं उन्होंने कहा मझां तुहाडे कोलों लईआं ने, तो तुसीं ये गल कीता सी कि गल कीती सी कि कोई वादा घाटा होए असी जिम्मेदार हाँ, लेकिन उस बंदे ने किसी गल तो नहीं आया, गल डी एस पी तक गई, बड़ा रौला बनया, अखीर मैं मझ वापस करवाई, अखीर मैं मझ वापस करवाई। अज जिहड़े बंदे कोल मैं आया खड़ा वह बंदा उनका हमसाया है, ए अगे ही उनका घर है तकरीबन दो किलिया, ठीक है उत्थे ही मैं खड़ा सनावर खिची दे घर के कोले खड़ा हैगा। हाजी साहब आए ने जिहड़े साडे वीरां नू किसे गल की भुल सी, उन्हां तों जनाब हुण ओह गल लुकी नहीं रहेगी, हाजी साहब इत्थे आए ने उन्होंने खुद भी ये रेट सुने ने, ठीक है जिहड़े रेट सनावर खिची ने किते ने, यह कोई भी चैनल वाला सी, नदीम खरल सी, अरशद टीवी सी, जिहड़ा भी चैनल सी, ये वो नहीं कहिंदे सी कि सनावर साहब तुसीं इह रेट करो, ये जनाब सनावर जी खुद ये गल करते, ये गल हुण तुहाडे सामने आ गई है। बाकी मजीद सारिया गल्लां जनाब आपां काले सियाल कोलों भी पुछांगे कि उन्हां दे हमसाए ने इन्हां दे कोलों भी तां पुछांगे ना कि उन्हां दे बारे की कहिंदे ने, इन्हां दे की ख्यालात उन्हां दे बारे की साढ़े नाल डिस्कस करते ने। तो जनाब सब तो पहले मेरा कैमरामैन तुहानू मझां दिखाएगा, उस तो बाद मजीद सारिया गल्लां पुछने आ मालक तो कि मझां किनवा इन्हां ने सूआ सुना है या सूईयां होईयां ने, की इन्हों की डिमांड है, यह सारिया गल् उन्होंने जुबानी सुनने मझा देखने तो बाद कैमरामैन साहब मझ दिखाओ, एक मझ नंबर एक दिखाओ, ऐ जी मझ नंबर एक है जनाब, बिल्कुल स्याह काली मझ है तो सफेद चिट्टी आख है जनाब। बाकी मेरे कैमरे की नज़र है, मजीद सारिया गल् पुछांगे मालक को कि इन्हें किनवा सूआ सुना है या सूई हुई है, की डिमांड करते हैं, ऐ जनाब सारिया गल्ला उन्होंने जुबानी सुना के उन्होंने को पुछांगे।
ਬਾਕੀ ਜਨਾਬ ਸਾਨੂੰ ਬੜਾ ਅਫਸੋਸ ਹੈ ਕਿ ਹਾਜੀ ਸਾਹਿਬ ਸਾਡੇ ਇਲਾਕੇ 'ਚ ਆਏ ਨੇ। ਸਾਨੂੰ ਤਾਂ ਬੜੀ ਖੁਸ਼ੀ ਹੋਈ ਹੈ ਕਿ ਲੋਕ ਇੰਨੀ ਦੂਰੋਂ ਆਉਂਦੇ ਨੇ ਸਾਡੇ ਇਲਾਕੇ ਦੇ ਵਿੱਚ ਵੀਡੀਓ ਬਣਾਉਣ ਵਾਸਤੇ, ਲੇਕਿਨ ਹਾਜੀ ਸਾਹਿਬ ਸਾਨੂੰ ਖਿਦਮਤ ਦਾ ਮੌਕਾ ਦਿੰਦੇ, ਸਾਨੂੰ ਦੱਸਦੇ ਅਤੇ ਅਸੀਂ ਜਨਾਬ ਜ਼ਰੂਰ ਉਹਨਾਂ ਨੂੰ ਵੈਲਕਮ ਕਰਨਾ ਸੀ। ਇਹ ਜੀ ਮੱਝ ਨੰਬਰ 2 ਹੈ, ਬੱਲਾ ਮੱਥਾ ਸਫੈਦ ਚਿੱਟੀ ਆਖੇ। ਪਹਿਲਾਂ ਛੋਟੀ ਹੈ ਜਨਾਬ, ਹੈ ਮੱਝ ਨੰਬਰ 2 ਹੈ ਜਿਹੜੀ। ਜਨਾਬ ਅਸੀਂ ਮਾਰ ਕਾਲੇ ਹਾਂ ਸਿਆਲ ਨੂੰ ਵੀ ਪੁੱਛਾਂਗੇ ਉਹਨਾਂ ਦੇ ਬਾਰੇ ਕੀ ਕਹਿੰਦੇ ਨੇ ਜਨਾਬ, ਕਿ ਉਹਨਾਂ ਦੇ ਹਮਸਾਏ ਨੇ, ਅਤੇ ਫਿਰ ਹਮਸਾਇਆਂ ਨੂੰ ਤਾਂ ਸਾਰਾ ਕੁਛ ਹੀ ਪਤਾ ਹੁੰਦਾ। ਇਹ ਜੀ ਮੱਝ ਨੰਬਰ 3 ਹੈ, ਇਹ ਵੀ ਬਿਲਕੁਲ ਸਿਆਹ ਕਾਲੀ ਮੱਝ ਹੈ ਜਨਾਬ। ਜੀ ਮੱਝ ਨੰਬਰ 4 ਹੈ, ਮੇਰੇ ਕੈਮਰੇ ਦੀ ਨਜ਼ਰ ਹੈ ਮੇਰੇ ਵੀਰਾਂ ਦੇ ਸਾਹਮਣੇ। ਮੂੰਹ ਛਿੱਗੀ ਹੈ ਜਨਾਬ, ਹੈ ਮੱਝ ਅਤੇ ਮੂੰਹ ਦੀ ਪੋਲੀ ਵੀ ਹੈ, ਮੂੰਹ ਛਿੱਗੀ ਹੈ ਅਤੇ ਮੂੰਹ ਦੀ ਪੋਲੀ ਹੈ। ਮੱਝ ਨੰਬਰ 5 ਜਨਾਬ, ਇਹ ਜੀ ਮੱਝ ਨੰਬਰ 5 ਹੈ, ਮੇਰੇ ਕੈਮਰੇ ਦੀ ਨਜ਼ਰ ਹੈ। ਇਹ ਜੀ ਮੱਝ ਨੰਬਰ 5 ਹੈ, ਪਹਿਲਾਂ ਛੋਟੀ ਹੈ ਮੂੰਹ ਧੋਂਦੀ ਹੈ। ਇਹ ਦਾਗ ਲੱਗੇ ਨੇ ਜਨਾਬ, ਇਹ ਤੁਸੀਂ ਦੇਖ ਰਹੇ ਹੋ, ਮੇਰਾ ਕੈਮਰਾਮੈਨ ਤੁਹਾਨੂੰ ਦਿਖਾ ਰਿਹਾ। ਮੱਝ ਨੰਬਰ 6 ਹੈ ਜੀ, ਇਹ ਸਾਰੀਆਂ ਮੱਝਾਂ ਦੀ ਡਿਮਾਂਡ, ਇਹਨਾਂ ਦੇ ਸੂਏ, ਇਹਨਾਂ ਦੇ ਦੁੱਧ, ਸਾਰੀਆਂ ਗੱਲਾਂ ਜਨਾਬ ਮਾਲਕ ਦੀ ਜ਼ੁਬਾਨੀ ਸੁਣਾਂਗੇ, ਉਹਦੇ ਕੋਲ ਪੁੱਛਾਂਗੇ। ਇਹ ਜਨਾਬ ਗੱਲ ਮੈਂ ਸਿਰਫ ਇਸ ਵਾਸਤੇ ਕੀਤੀ ਹੈ ਕਿ ਕਿਸੇ ਭਰਾ ਦੇ ਦਿਲ ਦੇ ਵਿੱਚ ਖਿਆਲ ਕਿਸੇ ਨੂੰ ਇਹ ਭੁੱਲ ਨਾ ਹੋਵੇ ਕਿ ਜ਼ਰੂਰੀ ਨਹੀਂ ਹੈਗਾ ਕਿ ਜਨਾਬ ਚੈਨਲ ਹੀ ਗਲਤ ਨੇ ਜਾਂ ਚੈਨਲਾਂ ਵਾਲੇ ਗਲਤ ਨੇ, ਠੀਕ ਹੈ ਨਾ। ਅਗਰ ਕਿਸੇ ਬੰਦੇ ਦੇ, ਕਿਸੇ ਸਾਡੇ ਵੀਰ ਦੇ ਦਿਲ ਦੇ ਵਿੱਚ ਖਿਆਲ ਕਿਸੇ ਨੂੰ ਡਾਊਟ ਹੈ ਤਾਂ ਜਨਾਬ ਉਹ ਆ ਸਕਦਾ, ਅਸੀਂ ਉਹਦਾ ਵੈਲਕਮ ਕਰਾਂਗੇ, ਅਸੀਂ ਉਹਨੂੰ ਨਾਲ ਲੈ ਕੇ ਚੱਲਾਂਗੇ, ਲੇਕਿਨ ਸਾਨੂੰ ਦੱਸਣ ਕਿ ਅਸੀਂ ਜਨਾਬ ਤੁਹਾਡੇ ਇਲਾਕੇ ਜਾਣਾ ਚਾਹੁੰਦੇ ਹਾਂ। ਲਓ ਜਨਾਬ ਮੱਝਾਂ ਦੇਖ ਰਹੀਆਂ ਨੇ, ਹੁਣ ਬੁਲਾਉਂਦੇ ਹਾਂ ਮਾਲਕ ਨੂੰ ਅਤੇ ਮਜ਼ੀਦ ਸਾਰੀਆਂ ਗੱਲਾਂ ਉਹਨਾਂ ਕੋਲ ਪੁੱਛਦੇ ਹਾਂ ਕੀ ਕਹਿੰਦੇ ਨੇ ਜਨਾਬ ਆਪਣੀਆਂ ਮੱਝਾਂ ਦੇ ਬਾਰੇ, ਅਤੇ ਅਸੀਂ ਉਹਨਾਂ ਕੋਲੋਂ ਪੁੱਛਾਂਗੇ, ਉਹਨਾਂ ਨੂੰ ਇਹ ਤਕਲੀਫ ਦਿਆਂਗੇ ਕਿ ਸਰ ਸਾਨੂੰ ਮਾੜਾ ਜਿਹਾ ਇਹਨਾਂ ਦੱਸੋ, ਆਗਾਹ ਕਰੋ ਕਿ ਤੁਸੀਂ ਜਨਾਬ ਉਹਨਾਂ ਦੇ ਹਮਸਾਏ ਹੋ, ਤੁਹਾਡੇ ਕੀ ਖਿਆਲਾਤ ਨੇ। ਹਮਸਾਇਆਂ ਨੂੰ ਤਾਂ ਸਾਰਾ ਕੁਛ ਪਤਾ ਹੁੰਦਾ ਕਿ ਕਿਹੜਾ ਬੰਦਾ ਕਿਸ ਤਰ੍ਹਾਂ ਦਾ ਹੈਗਾ। ਇਹ ਜਨਾਬ ਆਪਾਂ ਉਹਨਾਂ ਦੀ ਜ਼ੁਬਾਨੀ ਵੀ ਮਜ਼ੀਦ ਸਾਰੀਆਂ ਗੱਲਾਂ ਸੁਣ ਲੈਂਦੇ ਅਤੇ ਉਹਨਾਂ ਕੋਲ ਪੁੱਛ ਲੈਂਦੇ ਹਾਂ। ਆ ਜਾਓ ਜਨਾਬ, ਬਾਕੀ ਜਨਾਬ ਹੁਣ ਮਜ਼ੀਦ ਸਾਰੀਆਂ ਗੱਲਾਂ ਉਹਨਾਂ ਕੋਲ ਪੁੱਛਣੀਆਂ। ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ ਜੀ। ਬਾਈ ਜਾਨ ਕੀ ਹਾਲ ਨੇ? ਦੋਵਾਂ ਬਾਈ ਜਾਨ। ਇਹ ਮਾਰ ਸਾਹਿਬ ਜਿਹੜੀਆਂ ਮੱਝਾਂ ਅਸੀਂ ਦਿਖਾਈਆਂ ਨੇ ਜੀ ਬਾਈ ਜਾਨ, ਮੱਝ ਨੰਬਰ ਜਿਹੜੀ 1 ਸੀ ਜੀ ਬਾਈ, ਇਹਨੇ ਕਿੰਨਵਾਂ ਸੂਆ ਸੂਣਾ ਜਾਂ ਸੂਈ ਹੋਈ ਹੈ ਅਤੇ ਕੀ ਹਿਸਾਬ ਕਿਤਾਬ ਇਹਦਾ, ਮੈਨੂੰ ਸਾਰੀ ਡਿਟੇਲ ਤੁਸੀਂ ਦੱਸੋ। ਇਹ ਸੂਈ ਹੋਈ ਹੈ ਜੀ, ਇਹਨੇ ਮਗਰ ਕੱਟਾ, 2 ਦਿਨਾਂ ਦੀ ਸੂਈ ਹੋਈ ਹੈ ਜੀ। ਹਾਂਜੀ, ਅਤੇ ਕਿੰਨਾ ਦੁੱਧ ਹੈ ਮੱਝ ਕੋਲ ਅਤੇ ਕੱਟੇ ਨੂੰ ਕਿੰਨਾ ਛੱਡ ਰਿਹਾ ਜੀ? ਇਹਦਾ ਜੀ ਹਾਲੀ ਬਾਹਲਾ ਚ ਹੋਇਆ, ਅੱਜ ਦੂਈ ਚੁਆਈ ਹੋਈ ਹੈ, ਤਕਰੀਬਨ 8-9 ਕਿਲੋ ਦੁੱਧ ਹੈ ਇਹਦਾ, 2 ਟਾਈਮਾਂ ਦਾ 14-15 ਕਿਲੋ ਇਨਸ਼ਾਅੱਲਾ ਦੁੱਧ ਦੇ ਸੀ। ਮਾਰ ਸਾਹਿਬ ਗੱਲ ਇਹ ਵੀ ਜਿਹੜੀ ਵੀ ਗੱਲ ਕਰੋ ਨਾ ਪੱਕੀ ਕਰਿਆ, ਜੇ ਮੱਝਾਂ ਨੇ 6 ਟਾਈਮ ਹੈ, ਥੋੜ੍ਹਾ ਮੈਂ ਜਾਂ ਬੰਦਾ ਨਹੀਂ ਹੈਗਾ ਵੀ ਤੁਸੀਂ ਸਨਾਵਰ ਖਿੱਚੀ ਤਰ੍ਹਾਂ ਵੀ 5 ਲੱਖ ਮੰਗ ਲਓ
फिर आखो जी मैं 5 लाख की देनी है तो गल च माला पा लो ये काम नहीं करना रेट पूरा पूरा करना जिन्हें जिन्हें तेरे जानवर ने रेट की भी ਮੈਨੂੰ ਵੀ ਬਹਿਸ ਤੁਹਾਡੇ ਨਾਲ ਨਾ ਕਰਨੀ ਪਈ ਬਿਲਕੁਲ ਠੀਕ ਉਹਦੇ ਕਿੰਨੇ ਪੈਸੇ ਮੰਗਦੇ ਤੁਸੀਂ ਫਾਈਨਲ ਫਾਈਨਲ ਉਹਦੇ ਫਾਈਨਲ ਜਿੰਦੇ 5 ਪੈਸੇ ਨਹੀਂ ਛੱਡਣੇ ਜੀ 2,10,000 ਰੁਪਇਆ 2,10,000 ਦੀ ਫਾਈਨਲ ਦੇਣੀ ਫਾਈਨਲ ਦੇਣੀ ਮੱਝ ਨੰਬਰ 2 ਜਿਹੜੀ ਉਹਦਾ ਕੀ ਹਿਸਾਬ ਕਿਤਾਬ ਹੈ ਸੂਈ ਹੋਈ ਸੂਣ ਵਾਲੀ ਕਿੰਨਾ ਸੂਆ ਸੂਈ ਸੂਈ ਹੋਈ ਹੈ ਮਗਰ ਕੱਟੀ ਹੈ ਉਹਦੇ ਥੱਲੇ 12 ਕਿਲੋ ਦੁੱਧ ਹੈ ਉਹ ਪਹਿਲੇ ਨੇ ਉਹਦੀ ਕੀ ਡਿਮਾਂਡ ਹੈ ਉਹਦਾ 2,00,000 ਰੁਪਇਆ ਪੂਰਾ 2,00,000 ਜਿੰਦੇ 100 ਰੁਪਇਆ ਨਹੀਂ ਛੱਡਣਾ ਮੱਝ ਨੰਬਰ 3 ਮੱਝ ਨੰਬਰ 3 ਦੇ ਥੱਲੇ ਜਨਾਬ ਕੱਟਾ ਹੈ1,80,000 रुपया ਮੱਝ ਨੰਬਰ 5 ਮੱਝ ਨੰਬਰ 5 ਦਾ 2,25,000 ਰੁਪਇਆ ਤੇ ਜਿਹੜੀ ਲਾਸਟ ਤੇ ਮੱਝ ਨੰਬਰ 6 ਉਹਦਾ ਉਹਦਾ 1,90,000 ਰੁਪਇਆ ਮਾਰ ਸਾਹਿਬ ਇਹਨਾਂ ਦੇ ਵਿੱਚੋਂ ਕਿੰਨਾ ਕਿੰਨਾ ਪਿਆਰ ਮੁਹੱਬਤ ਕਰ ਲਓਗੇ ਕਿੰਨੇ ਕਿੰਨੇ ਪੈਸੇ ਛੱਡ ਦਿਓਗੇ ਮਜ਼ੀਦ ਪਿਆਰ ਮੁਹੱਬਤ ਇਹ ਨਾ ਜੀ ਜਿਹੜੀ ਗੱਲ ਹੈ ਨਾ ਹੁਣ 1 ਮਿੰਟ ਬੈਕ ਮੈਨੂੰ ਦੇ ਦਿਓ ਮੈਂ ਤੁਹਾਨੂੰ ਸਨਾਵਰ ਦੇ ਬਾਰੇ ਗੱਲ ਦੱਸ ਤੁਸੀਂ ਦੱਸੋ ਮੈਂ ਮੇਰੇ ਹੱਥ 'ਚ ਮੈਨੂੰ ਦੱਸੋ ਨਾ ਅੱਛਾ ਹਾਂ ਮੈਨੂੰ ਸਨਾਵਰ ਦੀ ਗੱਲ ਹੋਈ ਜੀ ਤੇ ਜਨਾਬ ਉਹ ਵੀ ਉਹਨੇ ਇੱਜ਼ਤ ਨਾਲ ਕੋਈ ਨਹੀਂ ਮੱਝਾਂ ਮੋੜੀਆਂ ਸੀ ਜਦੋਂ ਉਹਨੂੰ ਅਗਲਾ ਪਾਸਾ ਵਿਖਾਇਆ ਤੇ ਫਿਰ ਭਾਈ ਜੀ ਉਹਨੇ ਮੱਝਾਂ ਮੋੜੀਆਂ ਨੇ ਤੁਸੀਂ ਜ਼ਰਾ ਦੱਸੋ ਤੁਸੀਂ ਉਹਨੇ ਹਮਸਾਏ ਜੇ ਜੀ ਉਹਦੇ ਮੈਂ ਹਮਸਾਇਆ ਵੀ ਆ ਉਹਦਾ ਹਮਸਾਇਆ ਵੀ ਆ ਤੇ ਸਨ 2016 'ਚ ਮੈਂ ਉਹਦਾ ਭਾਈ ਵਾਲਾ ਸੀ ਜੀ ਉਹਦੇ ਵਾਲਾ ਸਾਹਿਬ ਰਿਆਜ਼ ਖਿੱਚੀ ਦਾ ਤੋਂ ਆਪਣੇ ਉਹ ਭਾਈ ਹਨ ਲੇਕਿਨ ਗੱਲ ਇਹ ਹੈ ਕਿ ਮੈਂ ਉਹਨਾਂ ਨਾਲ ਭਾਈ ਵਾਲੀ ਕੀਤੀ ਸੀ 1 ਸਾਲ ਉਹਨਾਂ ਮੱਝਾਂ 2 ਨੰਬਰ ਹੀ ਲੈ ਆਉਂਦੇ ਹਨ ਬੱਚੇ ਵੀ ਲਾਉਂਦੇ ਹਨ ਮੇਰੇ ਬਿਲਕੁਲ ਗੁਆਂਢੀ ਹਨ ਹਮਸਾਏ ਵੀ ਹਨ ਅਤੇ ਮੇਰੀ ਉਹਨਾਂ ਦੇ ਨਾਲ ਭਾਈ ਵਾਲੀ ਰਹੀ ਹੈ 2 ਸਾਲ ਠੀਕ ਹੈ ਮੱਝਾਂ ਨੂੰ ਬੱਚੇ ਲਾਉਂਦੇ ਹਨ ਮੱਝਾਂ ਗਲਤ ਵੇਚਦੇ ਹਨ ਮੈਂ ਉਹਨਾਂ ਨੂੰ ਰੋਕਾਂ ਵੀ ਯਾਰ ਨਾ ਇਵੇਂ ਤੁਸੀਂ ਨਾ ਕੀਤਾ ਕਰੋ ਜਿਹੜੀਆਂ ਮੱਝਾਂ ਸਹੀ ਹਨ ਉਹ ਸਹੀ ਵੇਚੋ ਜਿਹੜੀਆਂ ਗਲਤ ਹਨ ਮੁੱਲ ਆਦੀ ਮਰਜ਼ੀ ਦਾ ਕਰੋ ਜਾਂ ਨਾ ਕਰੋ ਲੇਕਿਨ ਉਹਦਾ ਤਾਂ ਉਹਨਾਂ ਦਾ ਮੇਰਾ ਹਿਸਾਬ ਕਿਤਾਬ ਨਾ ਬਣਾ ਠੀਕ ਹੈ ਕੱਲ੍ਹ ਹਾਈ ਸਾਹਿਬ ਆਏ ਨੇ ਉਹਨਾਂ ਦੀ ਪਰਸੋਂ ਵੀਡੀਓ ਪਾਵਣ ਹਾਈ ਸਾਹਿਬ ਜਦੋਂ ਗੁਜਰਾਤੋਂ ਟੁਰਿਆ ਨਾ ਉਹਨੇ ਮੇਰੇ ਨਾਲ ਰਾਬਤਾ ਕੀਤਾ ਹਾਜੀ ਸਾਹਿਬ ਨੇ ਹਾਜੀ ਸਾਹਿਬ ਤੁਹਾਡੇ ਨਾਲ ਰਾਬਤਾ ਕੀਤਾ ਹਾਂਜੀ ਵੀ ਮੈਨੂੰ ਮਿਲਣ ਦਾ ਕੋਈ ਮੌਕਾ ਮਾਰ ਸਾਹਿਬ ਦਿਓ ਮੈਂ ਆਖਾਂ ਵੀ ਬਿਲਕੁਲ ਆ ਜਾ ਯਾਰ ਮੈਂ ਤੈਨੂੰ ਬਿਲਕੁਲ ਮਿਲ ਸਾਂ ਅਤੇ ਤੂੰ ਆ ਬਹਿ ਮੇਰੇ ਕੋਲ ਆ ਲੇਕਿਨ ਉਹਨੇ ਮੈਂ ਆਖਾਂ ਵੀ ਤੂੰ ਆਉਂਦਾ ਕਿਹਦੇ ਕੋਲ ਪੀਆ ਉਹਨੇ ਆਖਾਂ ਵੀ ਮੈਂ ਆਉਂਦਾ ਪੀਆਂ ਸਨਾਵਰ ਕੋਲ ਸਨਾਵਰ ਕੋਲੋਂ ਪਹੁੰਚ ਗਿਆ ਮੈਂ ਹਾਜੀ ਸਾਹਿਬ ਕੋਲੋਂ ਠੀਕ 7 ਵਜੇ ਪਹੁੰਚ ਗਈ ਮੈਨੂੰ 1-2 ਦੋਸਤਾਂ ਨੇ ਉਸ ਗੁਜਰਾਤ 'ਚ ਫੋਨ ਵੀ ਕਰਾਇਆ ਵੀ ਤੂੰ ਨਾ ਵੀਡੀਓ ਪਵਾ ਜੀ ਠੀਕ ਹੈ ਸਨਾਵਰ ਦੇ ਮੈਂ ਡੇਰੇ 'ਤੇ ਚਲਾ ਗਿਆ ਸਨਾਵਰ ਜਿਹੜੀ ਮੈਂ ਆਉਂਦਾ ਨਾ ਵੀ 8,00,000 ਰੁਪਈਆ ਉਹਦਾ ਮੁੱਲ ਕਰਦਾ ਹਾਜੀ ਇਰਫਾਨ ਨੂੰ ਹਾਜੀ ਨੂੰ ਵੀ ਮੈਂ ਆਖਿਆ ਵੀ ਆਈ ਸਾਹਿਬ ਇੱਦਾਂ ਮੁੱਲ ਸਨਾਵਰ ਨਾ ਕਰ ਹਾਜੀ ਦੂਰੋਂ ਆਇਆ ਅਤੇ ਮੈਂ ਇਹਦਾ ਮੁੱਲ ਸਹੀ ਕਰ ਮਹੀ ਦਾ ਵੀ ਮੈਨੂੰ ਪਤਾ ਵੀ ਜਿੰਨੇ ਦੀਆਂ ਆਈਆਂ ਕੀ ਹੈ ਕੀ ਨਹੀਂ ਹੈ ਬਾਕੀ ਉਹਨਾਂ ਵੀਡੀਓ ਵੀ ਚੜਾਈ ਹੈ ਨਾਲ ਉਹ ਜਿਤਨੇ ਹੁੰਦੇ ਹਨ ਹਾਜੀ ਸਾਹਿਬ ਦੇ ਉਹ ਸਾਰੇ ਮੇਰੇ ਦੋਸਤ ਵੀ ਹਨ ਮੈਨੂੰ ਵੀ ਜਾਣਦੇ ਹਨ ਇਹਨੂੰ ਵੀ ਜਾਣਦੇ ਹਨ ਜਿਹੜੇ ਹਾਜੀ ਅਰਫਾਜ਼ ਨਾਲ ਆਏ ਸੀ ਹਾਂਜੀ ਮੇਰੀ ਅਚਾਨਕ ਫੌਤਗੀ ਹੋ ਗਈ ਮੈਂ ਹਾਜੀ ਸਾਹਿਬ ਮੈਨੂੰ ਫੋਨ ਕੀਤਾ ਵੀ ਵੀਡੀਓ ਪਵਾ ਮੈਂ ਕਿਹਾ ਹਾਜੀ ਸਾਹਿਬ ਮੇਰੀ ਫੌਤਗੀ ਹੋ ਗਈ ਮੈਂ ਵਾਗੀਆਂ ਉਹਦੇ ਸਨਾਵਰ ਨੇ ਇਹ ਗੱਲ ਕੀਤੀ ਵੀ ਯਾਰ ਇੱਥੇ ਮਾਰ ਕਾਲੇ ਖਾਂ ਆਇਆ ਅਤੇ ਸਾਡੀ ਮਿੰਨਤ ਕਰਨ ਆਇਆ ਵੀ ਯਾਰ ਨਾ ਵੀ ਸਾਡੀ ਵੀ ਹਾਜੀ ਕੋਲ ਵੀਡੀਓ ਪਵਾ ਇਹ ਤਾਂ ਹੁਣ ਅੱਲਾ ਨੂੰ ਪਤਾ ਜਾਂ ਹਾਜੀ ਨੂੰ ਪਤਾ ਹਾਜੀ ਗੁਜਰਾਤ ਤੋਂ ਚੱਲਾ ਤਾਂ ਉਹਨੇ ਮੇਰੇ ਨਾਲ ਰਾਬਤਾ ਕੀਤਾ ਠੀਕ ਹੈ ਬਾਕੀ ਹਾਜੀ ਸਾਹਿਬ ਫਿਰ ਮੇਰੇ ਇੱਥੇ ਆਇਆ ਅੱਡੇ 'ਤੇ ਰੁਕਾ ਵੀ ਦਿਆ ਉਹਨੇ ਫੋਨ ਕੀਤਾ ਵੀ ਯਾਰ ਨਾ ਵੀਡੀਓ ਪਵਾ ਮੈਂ ਹਾਜੀ ਸਾਹਿਬ ਮੇਰੀ ਫੌਤਗੀ ਹੋ ਗਈ ਮੈਂ ਉਹਦੇ ਚਲਾ ਗਈ ਹਾਂ ਬਾਕੀ ਅੱਲਾ ਨੂੰ ਪਤਾ ਹੈ ਜਾਂ ਖਿੱਚੀਆਂ ਨੂੰ ਪਤਾ ਵੀ ਮੈਂ ਉਹਨਾਂ ਕੋਲ ਕਿਹੜੀ ਪਰੇ ਲੈ ਗਿਆ ਇਸ ਗੱਲ ਦਾ ਹਾਜੀ ਵੀ ਅਗਵਾ ਹੈ ਉਹ ਆਉਂਦੇ ਨੇ ਮੀਆਂ ਤੂੰ ਪਰੇ ਲੈ ਗਿਆ ਮੇਰੇ ਕੋਲ ਇੱਥੇ ਮਾਰ ਆਇਆ ਅਤੇ ਐਂ ਹੋਇਆ ਅਤੇ ਆਇਆ ਬਾਕੀ ਨਸੀਬ ਆਪੋ ਆਪਣੇ ਨੇ ਮੈਂ ਅੱਜ ਸਰਵਿਸ ਬਾਟੇ ਦਾ ਰੇਟ ਲਾਇਆ ਮੱਝਾਂ ਦਾ ਜੀ ਹਾਂਜੀ ਸਹੀ ਹੈ ਇਹ ਗੱਲ ਹੈ ਅਤੇ ਇਹ ਬਾਤ ਹੈ ਜੀ ਬਾਕੀ ਤੁਸੀਂ ਆਉਂਦੇ ਨੇ ਸਾਡੇ ਕੋਲ ਮੇਰੀ ਵੀਡੀਓ ਅੱਗੇ ਨਦੀਮ ਹੀ ਪਾਉਂਦਾ ਹੈ ਨਦੀਮ ਨੇ 1-2 ਵਾਰੀ ਮੈਨੂੰ ਆਖਿਆ ਵੀ ਯਾਰ ਤੂੰ ਨੰਬਰ ਆਦਾ ਵਿੱਚ ਲਿਖ ਜੀ ਮੈਂ ਨਦੀਮ ਨੂੰ ਆਖਿਆ ਯਾਰ ਮੈਂ ਅਨਪੜ੍ਹ ਬੰਦਾ ਮੈਂ ਨੰਬਰ ਆਦਾ ਨਹੀਂ ਦਿੰਦਾ ਅਤੇ ਨਾ ਹੀ ਮੈਨੂੰ ਪਤਾ ਹੈ ਫੋਨਾਂ ਛੋਨਾਂ ਦਾ ਫੋਨ ਵੀ ਹੈ ਇਹ ਨਹੀਂ ਵੀ ਨਹੀਂ ਹੈ ਲੇਕਿਨ ਮੈਨੂੰ ਉਸ 2-3 ਵਾਰੀ ਆਖਿਆ ਵੀ ਤੂੰ ਨੰਬਰ ਆਦਾ ਬੋਲ ਮੈਂ ਆਖਿਆ ਵੀ ਯਾਰ ਮੈਂ ਨਹੀਂ ਬੋਲਦਾ ਤੂੰ ਹੀ ਵੇਚਣੀ ਹੈ ਤੂੰ ਹੀ ਕਰਨੀ ਹੈ ਇਹ ਮੈਂ ਦਾ ਮੁੱਲ ਹੈ
रेट असि करने आदी मर्जी नाल सानू कोई नहीं बंदा आंदा जिन्ने दी शै होवे रेट असि आदी मर्जी नाल करने है लेकिन साडे नाल उस अज तक कोई गल नहीं पहली सब तो पहली वीडियो जिहड़ी है ਉਹ ਮੇਰੇ ਇਸ ਫਾਰਮ ਦੀ ਪਈ ਹੈ ਬੂਰੀ ਮਾਝ ਅਤੇ ਮੀਣੀ ਮਾਝ ਦੀ ਜਦੋਂ ਤੂੰ ਇਹ ਇਹਨਾਂ ਨੇ ਇਹ ਸਟਾਰਟਿੰਗ ਤੋਂ ਕੰਮ ਸ਼ੁਰੂ ਕੀਤਾ ਐਂਡ ਤੱਕ ਮੈਂ ਇਹਨਾਂ ਨੂੰ ਅਰਸ਼ਦ ਹੈ ਉਹ ਹੈ ਮੈਂ ਅੱਜ ਤੱਕ ਜਾਂ ਤੇਰੇ ਨਾਲ ਮੇਰੀ ਅੱਜ ਪਹਿਲੀ ਮੁਲਾਕਾਤ ਹੈ ਜੀ ਬਿਲਕੁਲ ਠੀਕ ਹੈ ਨਾ ਮੈਂ ਅੱਜ ਤੱਕ ਅਰਸ਼ਦ ਨੂੰ ਸਾਬਤ ਕੀਤਾ ਅਤੇ ਨਾ ਹੀ ਅੱਜ ਤੱਕ ਨਦੀਮ ਨੂੰ ਜੀ ਠੀਕ ਹੋ ਗਿਆ ਹੋਰ ਕੋਈ ਗੱਲ ਕਰਨਾ ਚਾਹੁੰਦੇ ਜੀ ਤਾਂ ਕਰ ਸਕਦੇ ਨਹੀਂ ਜੀ ਆਪਾਂ ਹੋਰ ਗੱਲ ਨਹੀਂ ਕਰਨੇ ਬਾਕੀ ਆਪਣੇ ਕੋਲ ਮੱਝਾਂ ਜੀ ਇਹ ਆਪਣੀਆਂ ਸੇਲ ਨੇ ਰੇਟ ਤੁਹਾਨੂੰ ਦੱਸ ਦਿੱਤਾ ਦੋ ਟਾਈਮ ਬੰਦੇ ਆਵਣ ਚੋਣੇ ਅਤੇ ਪਸੰਦ ਕਰ ਅਤੇ ਉਸ ਤੋਂ ਬਾਅਦ ਲੈ ਜਾ ਜੀ ਠੀਕ ਹੋ ਗਿਆ ਲਓ ਜਨਾਬ ਮੱਝਾਂ ਦੇ ਰੇਟ ਨੇ ਜਿਹੜੇ ਜਨਾਬ ਉਹ ਬਾਟਾ ਰੇਟ ਨੇ ਉਹਨਾਂ ਨੇ ਪਹਿਲੇ ਹੀ ਫਾਈਨਲ ਗੱਲ ਕੀਤੀ ਹੈ ਬਾਕੀ ਜਨਾਬ ਗੱਲਾਂ ਤੁਸੀਂ ਖੁਦ ਵੀ ਸੁਣ ਲਈਆਂ ਨੇ ਜਿਹੜਾ ਬੰਦਾ ਖੁਦ ਗਲਤ ਹੋਵੇਗਾ ਖੁਦ ਬੁਰਾ ਹੋਵੇਗਾ ਉਹ ਦੂਸਰੇ ਨੂੰ ਲਾਜ਼ਮੀ ਇਹ ਗੱਲ ਕਰੇਗਾ ਕਿ ਫਲਾਂ ਬੰਦਾ ਗਲਤ ਹੈ ਉਹ ਹੀ ਬੁਰਾ ਹੈਗਾ ਠੀਕ ਹੈ ਲੇਕਿਨ ਮੈਂ ਕਿਸੇ ਦੇ ਬਾਰੇ ਕੋਈ ਗੱਲ ਨਹੀਂ ਕਰਦਾ ਨਦੀਮ ਉਹਦੇ ਨਾਲ ਕੀ ਕਰਦਾ ਸੀ ਜਾਂ ਨਦੀਮ ਉਹਨੂੰ ਕਹਿੰਦਾ ਸੀ ਜਾਂ ਨਹੀਂ ਕਹਿੰਦਾ ਸੀ ਮੇਰੇ ਚੈਨਲ 'ਤੇ ਵਾਇਸ ਸਬਸਕ੍ਰਾਈਬਰ ਦੀ ਇੱਕ ਵੀਡੀਓ ਪਈ ਹੈ ਅਜਮਲ ਨਾਮ ਦਾ ਬੰਦਾ ਹੈਗਾ ਬੰਨੀ ਗਾਲਾ ਤੋਂ ਆਇਆ ਸੀ ਮੈਂ ਉਹਨੂੰ ਦੋ ਮੱਝਾਂ ਲੈ ਕੇ ਦਿੱਤੀਆਂ ਸੀ ਮੈਂ ਦੀਆਂ ਦੋ ਵੀਡੀਓ ਪਾਈਆਂ ਨੇ ਸਨਾਵਰ ਖਿੱਚੀ ਦੀਆਂ ਲੇਕਿਨ ਉਹ ਉਹਨਾਂ ਦੇ ਵਿੱਚੋਂ ਇੱਕ ਮੱਝ ਉਹਨੇ ਕਿਹਾ ਸੀ ਮੈਂ ਦੋਨੇ ਵਾਪਸ ਕਰਨੀਆਂ ਨੇ ਇਹ ਕਹਿੰਦਾ ਸੀ ਪਹਿਲੇ ਕਹਿੰਦਾ ਸੀ ਮੈਂ ਕੋਈ ਨਹੀਂ ਵਾਪਸ ਕਰਨੀ ਫਿਰ ਇੱਕ 'ਤੇ ਆਇਆ ਇੱਕ ਵੀ ਇਹਨੇ ਬੜੀ ਔਖੀ ਵਾਪਸ ਕੀਤੀ ਉਹ ਵੀ ਕਿਵੇਂ ਵਾਪਸ ਕੀਤੀ ਕਿ ਗੱਲ DSP ਤੱਕ ਗਈ ਇਹਨਾਂ ਨੂੰ ਜਨਾਬ ਉਹਨਾਂ ਨੇ DSP ਨੇ ਉੱਥੋਂ ਬੰਦੇ ਭੇਜੇ ਸਾਡੇ ਨਾਲ ਉਹਨਾਂ ਨੇ ਕਿਹਾ ਅਗਰ ਤੁਸੀਂ ਮੱਝ ਵਾਪਸ ਨਾ ਕੀਤੀ ਤਾਂ ਤੁਹਾਨੂੰ ਉੱਥੇ ਲੰਮਾ ਪਾ ਕੇ ਛਿੱਤਰ ਮਾਰਾਂਗੇ ਇਹਨਾਂ ਬੰਦਿਆਂ ਨੇ ਫਿਰ ਚੈੱਕ ਦਿੱਤਾ 2 ਮਹੀਨੇ ਦਾ ਟਾਈਮ ਲਿਆ ਇਹਨਾਂ ਨੇ ਮੱਝ ਵਾਪਸ ਕਰਵਾਈ 2 ਮਹੀਨੇ ਬਾਅਦ ਉਸ ਬੰਦੇ ਨੂੰ ਪੈਸੇ ਦਿੱਤੇ ਮੇਰੇ ਚੈਨਲ 'ਤੇ ਜਾ ਕੇ ਜਿਹੜਾ ਦੋਸਤ ਕਹਿੰਦਾ ਕਿ ਮੈਂ ਕੋਈ ਗਲਤ ਗੱਲ ਕਰ ਰਿਹਾ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦਾ 2 ਮੱਝਾਂ ਮਸਜਿਦ ਵਿੱਚ ਗਈਆਂ ਨੇ ਅਜਮਲ ਨਾਮ ਦਾ ਬੰਦਾ ਠੀਕ ਹੈ ਜੀ ਬੰਨੀ ਗਾਲਾ ਤੋਂ ਆਏ ਸੀ ਮੈਂ ਬਾਕਾਇਦਾ ਜ਼ਿਕਰ ਵੀ ਕੀਤਾ ਹੈਗਾ ਅਤੇ ਇਹ ਸਾਡੇ ਵੀਰਾਂ ਨੂੰ ਪਤਾ ਚੱਲ ਗਿਆ ਹਾਜੀ ਸਾਹਿਬ ਆਏ ਨੇ ਹਾਜੀ ਸਾਹਿਬ ਨੂੰ ਵੀ ਪਤਾ ਚੱਲ ਗਿਆ ਕਿ ਇਹ ਹੁਣ ਅਸੀਂ ਜਾਂ ਤਾਂ ਫਿਰ ਹਾਜੀ ਸਾਹਿਬ ਨੇ ਸਨਾਵਰ ਨੂੰ ਕਿਹਾ ਕਿ ਸਨਾਵਰ ਤੂੰ ਇੰਨਾ ਰੇਟ ਚੁੱਕ ਕੇ ਰੱਖ ਅਤੇ ਜਾਂ ਫਿਰ ਸਨਾਵਰ ਹਾਜੀ ਸਾਹਿਬ ਖੁਦ ਗੱਲ ਕਰਨਗੇ ਕਿ ਸਨਾਵਰ ਨੇ ਹਾਜੀ ਸਾਹਿਬ ਨੇ ਬਾਕਾਇਦਾ ਕਿਹਾ ਕਿ ਸਨਾਵਰ ਜਿੰਨੇ ਦਾ ਤੇਰਾ ਡੰਗਰ ਹੈ ਉਹਨੇ ਪੈਸੇ ਮੰਗੀ ਹਾਲੇ ਉਹਨੇ ਹਾਜੀ ਸਾਹਿਬ ਦੇ ਕਹਿਣ 'ਤੇ ਹੋ ਸਕਦਾ ਕਿ ਰੇਟ ਘੱਟ ਰੱਖਿਆ ਫੈਸਲ ਸਾਹਿਬ ਨਹੀਂ ਹਾਜੀ ਸਾਹਿਬ ਇਸ ਗੱਲ ਦੇ ਅਗਵਾ ਹਨ ਮੈਂ ਬੁਰੀ ਮੈਂ ਇਹਦਾ 8 ਲੱਖ ਰੇਟ ਕਰੂੰਗਾ ਮੈਂ ਆਖਾਂ ਨਾ ਯਾਰ ਇਵੇਂ ਨਾ ਕਰੋ ਰੇਟ ਥੱਲੇ ਕਰੋ ਫਿਰ ਉਹਨੇ ਹਾਜੀ ਸਾਹਿਬ ਨੇ ਇਹ ਵੀ ਗੱਲ ਕੀਤੀ ਹੈ ਆਪਦੇ ਨਾਲ ਦੇ ਨੂੰ ਵੀ ਮਾਰ ਸਾਹਿਬ ਆਉਂਦਾ ਵੀ ਮੈਂ ਇਹਦਾ ਰੇਟ ਥੱਲੇ ਕਰੋ ਮੈਂ ਤੁਹਾਡੀ ਇੱਥੇ ਅਤੇ ਉਹ ਮੈਂ ਹੈ ਕਿ ਤੂੰ ਚੰਗੀ ਹੁੰਦੀ ਗਿੱਠ ਜਿਹੜੀ ਆਪਣੀ ਜਿਹੜੀ ਮੇਰੀ ਖੁਰਲੀ ਓਡੀ ਹੁੰਦੀ ਦੁੰਨੀ ਹੈ ਆ ਕੌੜੀ ਹੈ ਗਿੱਠ ਜਿਹੜੀ ਹੁੰਦੀ ਦੁੰਨੀ ਹੈ ਇਹ ਜੀਆਂ ਮੈਂ ਹਾਰ ਪਾਇਆ ਜਾਂ ਸ਼ਿੰਗਾਰ ਪਾਇਆ ਨਹੀਂ ਵਧੀਆ ਮੱਝ ਦਾ 8 ਲੱਖ ਮੁੱਲ ਕਰੂੰ ਸੁਣ ਪਹਿਲੇ ਪਹਿਲੇ 8 ਲੱਖ ਹੈ ਹਾਜੀ ਸਾਹਿਬ ਨੂੰ ਵੀ ਪਤਾ ਹੈ ਮੈਂ ਥੱਲੇ ਮੁੱਲ ਕਰਵਾਇਆ ਮੁੜ ਮੈਨੂੰ ਆਉਂਦੇ ਨੇ ਵੀ ਆ ਉਹ ਹੈ ਤਾਂ ਇਹ ਮੁੜ ਅਗਲੀ ਸੁਣ ਲਓ ਜੀ ਮੱਝਾਂ ਹਰ ਬੰਦਾ ਲੈ ਜਾਣਦਾ ਇਹਨੇ ਵੀ ਨਹੀਂ ਲੈ ਜਾਣਦਾ ਤੁਸੀਂ ਵੀ ਲੈ ਜਾਣਦੇ ਨੇ ਜਿਹੜੀ ਇੱਜ਼ਤ ਜ਼ਿਲਤ ਹੈ ਨਾ ਜੀ ਉਹ ਮੇਰੇ ਮਾਲਕ ਕਰੀਮ ਕੋਲ ਬਿਲਕੁਲ ਜੀ ਬੇਸ਼ੱਕ ਠੀਕ ਹੈ ਜੇ ਜਿਹੜੀ ਮੱਝ ਉਹ ਹੀ ਵਿਕਦੀ ਹੈ ਜਿਹਦੀ ਚੰਗੀ ਹੁੰਦੀ ਵਿਕਦੇ ਨਸੀਬ ਹੈ ਹਰ ਬੰਦਾ ਅੱਖੀਆਂ ਵਾਲਾ ਹਰ ਬੰਦਾ ਜਿਹੜਾ ਵਨਜਾਰਾ ਮੱਝਾਂ ਦਾ ਹੈ ਨਾ ਜੀ ਉਹ ਮੱਝ ਖਰੀਦ ਲੈਂਦਾ ਹੁਣ ਮੈਂ ਰਿਆਜ਼ ਨੂੰ ਆਖਾਂ ਵੀ ਜਾਂ ਆਪਣੇ ਨੂੰ ਸਨਾਵਰ ਨੂੰ ਆਖਾਂ ਵੀ ਉਹ ਜਾਓ ਬਾਕੀ ਸਨਾਵਰ ਦੀ ਇੱਕ ਹੋਰ ਹੈ ਨਾ ਜੀ ਚਲੋ ਬਾਕੀ ਗੱਲਾਂ ਅਸੀਂ ਫਿਰ ਆਪਦੇ ਨਾਲ ਕਰਦੇ ਜੀ ਬਿਲ ਠੀਕ ਹੋਊਗਾ ਬਿਲਕੁਲ ਠੀਕ ਹੋਊਗਾ ਲਓ ਜਨਾਬ ਮਾਰ ਸਾਹਿਬ ਆਓ ਨਾ ਗੱਲਾਂ ਸਾਰੀਆਂ ਕਰੋ ਬਾਅਦ ਵਾਲੀਆਂ ਛੱਡੋ ਹੁਣੇ ਹੀ ਕਰੋ ਸਾਰੀਆਂ ਖੁੱਲ੍ਹ ਕੇ ਕਰੋ ਵੇਖੋ ਨਾ ਜੀ ਨਦੀਮ ਵੀ ਆਪਣਾ ਬਾਈ ਹੈ ਤੁਸੀਂ ਵੀ ਨੇ ਠੀਕ ਹੈ ਤੁਸੀਂ ਆਪਦੀ ਮਿਹਨਤ ਵਾਸਤੇ ਬਚਦੇ ਨੇ ਇਹ ਸਰਦੀ 'ਚ ਮੋਟਰਸਾਈਕਲ ਵਜਾਉਂਦੇ ਨੇ ਤੇਲ ਸਾੜਦੇ ਨੇ ਮੋਬਾਈਲਾਂ ਦਾ ਖਰਚਾ ਕਰਦੇ ਨੇ ਘਰੇ ਬੱਚੇ ਨੇ ਹਰ ਬੰਦੇ ਨੂੰ ਨਹੀਂ ਪਤਾ ਵੀ ਇਹ ਭੱਜੇ ਫਿਰਦੇ ਨੇ ਅਗਰ ਤੁਹਾਨੂੰ ਕੋਈ ਸ਼ਹਿਰ ਨਹੀਂ ਹੈ ਅਸੀਂ ਤੁਹਾਨੂੰ ਦਿੰਦੇ ਹਾਂ 1000 ਦੇਈਏ 2 ਦੇਈਏ 3 ਦੇਈਏ ਜਾਂ ਜਿਹੜਾ ਬੰਦਾ ਮੈਂ ਲੈਂਦਾ ਉਹ ਦਿੰਦਾ ਠੀਕ ਹੈ ਉਹਨਾਂ ਬੰਦਿਆਂ ਨੂੰ ਵੀ ਪਤਾ ਵੀ ਇਹ ਵਿਚਾਰੇ ਭੱਜੇ ਫਿਰਦੇ ਨੇ ਅਸੀਂ ਵੀ ਮਜ਼ਦੂਰੀ ਵਾਸਤੇ ਭੱਜੇ ਫਿਰਦੇ ਹਾਂ ਮੱਝਾਂ ਦੇ 'ਚ ਪੈਸੇ 8-8 ਲੱਖ 5-5 ਲੱਖ ਭਰਨੇ ਆ ਜੋ 7 ਮੱਝਾਂ ਹਨ ਇਹ ਲੱਖ ਦੀ ਲਈਏ ਤਾਂ 7 ਲੱਖ ਦੀ ਤਾਂ ਹੈ ਜੀ ਬਿਲਕੁਲ ਜੀ ਠੀਕ ਹੈ ਬਿਲਕੁਲ ਲੇਕਿਨ ਤੁਸੀਂ ਭਾਈ ਨੇ ਸਾਡੇ ਇਨਸ਼ਾਅੱਲਾ ਤੇ ਬਾਕੀ ਗੱਲਾਂ ਫਿਰ ਹੋਣਗੀਆਂ ਤੁਸੀਂ ਹੁਣ ਆਦੀਆਂ ਕਰੋ ਜੇ ਕੋਈ ਰਹਿੰਦੀ ਤਾਂ ਉਹ ਵੀ ਕਰ ਲਓ ਉਹ ਮੈਂ ਫਿਰ ਲਓ ਜਨਾਬ ਸਾਡੇ ਮੋਹਸਨ ਸਾਡੇ ਸੀਨੀਅਰ ਹਾਜੀ ਸਾਹਿਬ ਹਾਜੀ ਅਰਫਾਜ਼ ਸਾਹਿਬ ਤੁਸੀਂ ਵੀ ਇਹ ਵੀਡੀਓ ਦੇਖਿਆ ਜੇ ਜਨਾਬ ਇਹ ਗੱਲ ਇੰਝ ਹੀ ਹੈਗੀ ਹੈ ਕਿ ਉਹ 8 ਲੱਖ ਕਰਨ ਲੱਗੇ ਸੀ ਮੁੱਲ ਅਤੇ ਫਿਰ ਮਾਰ ਕਾਲੇ ਹਾਂ ਸਿਆਲ ਉੱਥੇ ਹੈ ਸੀ ਜਾਂ ਨਹੀਂ ਅੱਲਾ ਬਿਹਤਰ ਜਾਣਦਾ
उन्होंने भी कहा कि मज का मुल थोड़ा करो, हाले तक उन्होंने थोड़ा किया है 5 लाख। तो जनाब मैं तो गल करांगा, असी नहीं बोले है, लेकिन जो कोई बंदा किसी से कीचड़ उछालद ना फिर भाई जी छिट्टे होंगे तो अपने भी पैदे ने। ठीक है, सनावर ने गल की हैगी है, तो जनाब असी भी तुहानू ये गल कर रहे हैं। हाजी साहब तुसी आए हो, नैक्सट टाइम तुसी आओ साढ़े को, असी इंशाल्लाह तुहानू जनाब तुहाडा वेलकम करांगे, तुहानू इज्जत देंगे जनाब, तुहानू अपना पूरा इलाका फिरावांगे, पूरा इलाका तुहानू फिरावांगे आई साहब, तो जनाब पूरे इलाके का विजिट करवावांगे, तुहानू वीडियो पवावांगे जनाब, सानू तुसी ਸਾਡਾ ਰਾਬਤਾ ਕਰਕੇ ਆਓ ਆਈ ਸਾਹਿਬ, ਅਸੀਂ ਇਨਸ਼ਾਅੱਲਾ ਤੁਸੀਂ ਸਾਡੇ ਮੋਸਨ ਨੂੰ ਤੁਹਾਨੂੰ ਇੱਜ਼ਤ ਦੇਵਾਂਗੇ ਭਾਈ ਜਾਨ। ਸਾਨੂੰ ਜਨਾਬ ਟਾਈਮ ਦੇਵਿਆ ਜੇ, ਇਹ ਮਾਰ ਕਾਲੇ ਹਾਂ ਸਿਆਲ ਇੱਕ ਦਫਾ ਫਿਰ ਆ ਗਿਆ ਜਨਾਬ, ਕੋਈ ਭਾਈ ਨੇ ਕੋਈ ਦੋਸਤ ਨੇ ਉਹ ਗੱਲ ਕਰਨਾ ਚਾਹੁੰਦੇ ਨੇ, ਤੇ ਜਨਾਬ ਉਹਨਾਂ ਨੂੰ ਵੀ ਮੌਕਾ ਦੇਵਾਂਗੇ ਕਿ ਉਹ ਵੀ ਜਨਾਬ ਆਪਣੇ ਖਿਆਲਾਤ ਦਾ ਇਜ਼ਹਾਰ ਕਰਨ, ਤੇ ਆਓ ਜਨਾਬ। ਭਾਈ ਜਾਨ ਇਹ ਮੇਰਾ ਦੋਸਤ ਮਕਸੂਦ ਲੰਗਰੀਆ, ਇਹਦੇ ਨਾਂ ਵੀ ਹੈ ਕਾਲੇ ਖਾਂ ਲੰਗਰੀਆ, ਇਹਦੀ ਪੂਰੇ ਨੀਲੀ ਦਰਿਆ ਦੇ ਉੱਤੇ ਡੈਰੀ ਹੈ ਜੀ, ਮੇਰੇ ਕੋਲ ਪੂਰੇ ਨੀਲੀ ਦੇ ਵਪਾਰੀ ਆਏ ਬੈਠੇ ਜੀ। ਠੀਕ ਹੈ, ਪੂਰੀ ਨੀਲੀ ਦਾ ਜਿੰਨੇ ਵਪਾਰੀ ਨੇ, ਇਹ ਸਕਰੀਨ ਵਾਲੀ ਦੇ ਅੱਗੇ ਘਰ ਹੈ, ਪੂਰੀ ਨੀਲੀ ਦਾ ਵਪਾਰੀ ਹੈ ਜਾਂ ਨਹੀਂ, ਇਹ ਕਾਲੇ ਖਾਂ ਲੰਗਰੀਆ ਜੀ ਪਿਓਰ ਦਰਿਆ ਤੋਂ ਜੀ। ਠੀਕ ਹੈ, ਇਹਦੇ ਬਾਰੇ ਵੀ ਪੁੱਛ ਲਓ ਜੀ, ਨਾਲੇ ਫਿਰ ਹੋਰ ਸੁਣ ਲਓ ਜੀ। ਰਿਆਜ਼ ਖਿੱਚੀ ਸਭ ਤੋਂ ਪਹਿਲੇ ਮੱਝਾਂ ਇਹਦੇ ਕੋਲੋਂ ਲੈਂਦਾ, ਫਿਰ ਰਿਆਜ਼ ਇਹ ਗੱਲ ਕਰੇ ਵੀ ਮੱਝਾਂ ਆਪਦੇ ਕੋਲੋਂ ਪੈਸੇ ਬਾਹਰ ਤੇ ਲੈਂਦਾ, ਜਿਹੜੀ ਜੋ ਰਾਤੀ ਗੱਲ ਕੀਤੀ ਸੀ ਵੀ ਪੈਸੇ ਮੱਝਾਂ ਦੇ ਅਸੀਂ ਭਰਨੇ ਹੈ, ਅਤੇ ਨਦੀਮ ਵਿੱਚੋਂ ਲੈਂਦਾ ਦਿੰਦਾ ਜਾਂ ਜੋ ਕਰਦਾ ਹੈ। ਅਗਲੀ ਗੱਲ ਕਾਲੇ ਖਾਂ ਲੰਗਰੀਆ ਜੀ ਜਨਾਬ, ਉਹਦੇ ਨਾਲ ਨਾ ਗੁੱਸਾ ਕਰੋ, ਉਹਦੇ ਗਰੀਬ ਤੋਂ ਪੈਸੇ ਕੋਈ ਨਹੀਂ ਹੁੰਦੇ, ਉਹ ਪੈਸੇ ਫਰਾਂਡਾ 30-40 ਹਜ਼ਾਰ ਮੈਂ ਮੰਗੀ ਹੋਣੀ ਕਹਿੰਦੇ ਰਿਆਜ਼ ਖਿੱਚੀ ਦੀ ਸਨਾਵਰ। ਹੁਣ ਸਨਾਵਰ ਜਿਹੜਾ ਉਹ ਮੇਰੇ ਕੋਲ ਪੈਸੇ ਭਰਾਇਆ, ਮੈਂ 30-40 ਹਜ਼ਾਰ ਉਹਦੇ ਕੋਲ ਮੁਨਾਫਾ ਲੈਣਾ ਹੀ ਲੈਣਾ ਜੀ, ਬਿਲਕੁਲ ਜ਼ਾਹਰੀ ਗੱਲ। ਉਹ ਸਾਰੇ ਐਸੇ ਆਪਣੇ ਇਲਾਕੇ ਦੇ ਹੁੰਦੇ ਸਾਰੇ ਬੰਦੇ ਪੈਸੇ ਭਰਦੇ ਨੇ, ਉਸ ਗਰੀਬ ਕੋਲ ਦੇਖ ਮੈਂ ਪੈਸੇ ਹੀ ਕੋਈ ਨਹੀਂ, ਆ ਮੈਂ ਔਰ ਕੱਢੀ ਬਾਹਰ ਆ ਥੋੜ੍ਹੀ ਜਿਹੀ ਬਾਹਰ ਮੈਂ ਕੱਢੀ, ਮੈਂ ਇੱਧਰ ਕੈਮਰਾ ਲਾਵੀ ਆਇਆ ਹਾਜੀ ਸਾਹਿਬ ਤੇ ਗੁਜਰਾਤ ਵਾਲੇ ਜਿੰਨੇ ਲੋਕ ਹਨ ਮੌਜੂਦ ਹਨ, ਜਦੋਂ ਮੈਂ ਰਿਆਜ਼ ਖਿੱਚੀ ਤੇ ਬੋਏ ਅੱਗੋਂ ਲਿਆਂਦੀ ਹੈ, ਆਹ ਰਿਆਜ਼ ਖਿੱਚੀ ਦੇ ਬਣੇ ਕੋਲ ਮੈਂ ਆਇਆ, ਆਹ ਮੈਂ ਅੱਗੋਂ ਉਠਾਵੀ ਮੈਂ ਔਰ ਕੈਮਰਾ ਮੈਨ ਸਾਹਿਬ ਮੱਝ ਦਿਖਾਓ, ਇਹ ਸਨਾਵਰ ਤੇ ਬੋਏ ਅੱਗੋਂ ਆਈ ਹੈ, ਇਹ ਜਨਾਬ ਮੱਝ ਸਨਾਵਰ ਖਿੱਚੀ ਤੇ ਬੋਏ ਅੱਗੋਂ ਆਈ ਹੈ, ਔਰ ਹਾਜੀ ਸਾਹਿਬ ਮੌਜੂਦ ਹਨ, ਹਾਜੀ ਸਾਹਿਬ ਕੋਲ ਹਾਜੀ ਸਾਹਿਬ ਉੱਥੇ ਮੌਜੂਦ ਸਨ ਜਨਾਬ, ਇਹ ਮਾਰ ਕਾਲੇ ਹਾਂ ਸਿਆਲ ਦਾ ਕਹਿਣਾ ਹੈ ਕਹਿਣਾ ਤੇ ਹਾਜੀ ਸਾਹਿਬ ਨੂੰ ਤੇ ਗੁਜਰਾਤ ਵਾਲਿਆਂ ਨੂੰ ਸਾਰਾ ਪਤਾ ਹੈ, 2,91,000 ਦੀ ਲਈ ਹੈ ਤੇ ਰੇਟ 2 ਲੱਖ ਕੀਤਾ ਹੈ ਬਾਈ ਜੀ, ਬਿਲਕੁਲ ਇਹ 1,92,000 ਦੀ ਕੱਲ੍ਹ ਜਿਸ ਲਈ ਹੈ ਨਾ ਸਾ ਜੀ, ਉਸ ਵੇਲੇ ਇਹਦੇ ਕੋਲ ਰਿਆਜ਼ ਕੋਲ ਪੈਸੇ ਕੋਈ ਨਹੀਂ ਆ, ਉਹਨਾਂ ਆਖਿਆ ਸੀ ਉਧਾਰੀ ਮੈਂ ਨਹੀਂ ਦਿੰਦਾ, ਰਿਆਜ਼ ਜਿਹੜਾ ਸਨਾਵਰ ਦਾ ਵਾਲਦ ਹੈ ਵਾਲਦ ਹੈ, ਇਹ ਕੱਲ੍ਹ ਵਿਚਾਰਾ ਬੜੇ ਤਰਲੇ ਮਾਰਦਾ ਵਾ, ਇਹਦੇ ਪੈਸੇ ਅੱਗੋਂ ਭਰਾਓ ਆ ਕਿਸੇ ਬੰਦੇ ਕੋਲ ਜੀ, ਮੁੜ ਉਹਨੂੰ ਪੈਸੇ ਨਹੀਂ ਵਿਚਾਰੇ ਨੂੰ ਲੱਭਦੇ, ਤੇ ਉਹਦੇ ਨਾਲ ਐਡਾ ਗੁੱਸਾ ਨਾ ਕੀਤਾ ਕਰੋ, ਅੱਗੋਂ ਪੈਸੇ ਭਰਾਂ ਦਾ ਗਰੀਬ 15,000 ਉੱਤੇ ਬਹਿਣ 15-20,000 ਮੈਂ ਉੱਤੇ ਰੱਖਦਾ, ਮੁੜ ਰਹਿ ਤੋ 3.5-4 ਲੱਖ 4 ਲੱਖ ਕਰਨਾ ਹੀ ਹੈ, ਉਹਨੂੰ ਗੱਲ ਕਰਨ ਦਾ ਮਕਸਦ ਇਹ ਕਿ ਮੈਂ ਇਹਦੇ ਵਿੱਚੋਂ ਮੈਂ ਪੈਦਾ ਕਰ ਲਵਾਂ, ਤੇ ਅੱਗੋਂ ਕੋਈ ਬੰਦਾ ਇੰਨਾ ਹੀ ਕੋਈ ਜਿਹੜਾ ਬੰਦਾ ਪੈਸੇ ਭਰਦਾ ਨਾ, ਉਹ ਐਵੇਂ ਨਹੀਂ ਬਾਹਰ ਦਿੰਦਾ ਵਿਆਜ ਲਾ ਰਿਆਜ਼ ਖਿੱਚੀ ਵਿਆਜ ਲਾ 3.5 ਲੱਖ ਰੁਪਈਆ। ਬਿਲਕੁਲ ਜੀ, ਤੁਸੀਂ ਬਿਹਤਰ ਸਮਝਦੇ ਹੋ, ਤੁਸੀਂ 24 ਘੰਟੇ ਉਹਨਾਂ ਦੇ ਵਿੱਚ ਰਹਿੰਦੇ ਹੋ, ਅਸੀਂ ਧਿਆਨ ਹੈ ਕਦੇ, ਅਸੀਂ ਤਾਂ ਪਹਿਲੀ ਗੱਲ ਹੈ ਕਦੇ ਇੱਧਰ ਆਏ ਨਹੀਂ, ਮੈਂ ਤਾਂ 2 ਵੀਡੀਓ ਉਹਨਾਂ ਦੀਆਂ ਪਾਉਣਾ ਸੀ, ਉਸ ਤੋਂ ਬਾਅਦ ਕਦੇ ਇਹਨਾਂ ਦੇ ਡੇਰੇ ਵੱਲ ਆਏ ਨਹੀਂ, ਕਿ ਤੁਸੀਂ ਬਿਹਤਰ ਸਮਝਦੇ ਹੋ, ਤੁਸੀਂ ਉਹਨਾਂ ਦੇ ਵਿੱਚ ਰਹਿੰਦੇ ਹੋ, ਉਹ ਕੱਲ੍ਹ ਪਿਆਂਦਾ ਨਾ ਭਾਈ ਨਦੀਮ ਖਰੋਲਾਂ ਦਾ ਪੈਸੇ ਅਸੀਂ ਭਰਨੇ, ਮੁਨਾਫਾ ਸਾਰਾ ਨਦੀਮ ਲੈ ਜਾਂਦਾ ਜੀ ਜੀ, ਨਦੀਮ ਨੂੰ ਵਿਚਾਰੇ ਨੂੰ ਤਾਂ 100 ਰੁਪਈਏ ਹੀ ਨਹੀਂ ਦਿੰਦੇ ਆ, ਇਹ ਐਵੇਂ ਤਰਲੇ ਮਾਰਦੇ ਸਾਰੀ, ਮੈਂ ਆਪ ਪੈਦਾ ਕਰਦੇ ਆ, ਸਾਲ ਹੋ ਗਿਆ ਵੀਡੀਓ ਚਲਾਉਂਦੇ ਨਦੀਮ ਦੀ ਗੱਲ ਬਾਤ, ਇਹਨਾਂ ਕੋਲ ਸਾਲ ਹੋ ਗਿਆ ਮੇਰੀ ਵੀਡੀਓ ਪਾਉਂਦੇ ਪਏ ਨਦੀਮ ਨੂੰ ਜੀ, ਠੀਕ ਹੋ ਗਿਆ, ਸਾਰੀਆਂ ਟੋਟਲ ਮੇਰੀਆਂ ਮੈਂ ਹੀ ਨਦੀਮ ਵੇਚਦਾ ਪਿਆ, ਤੇ ਅੱਲਾ ਮਿਹਰਬਾਨੀ ਕਰੇ ਮੁੱਲ ਹੀ ਬਰਾਬਰ ਕਰਨੇ ਆ, ਮੈਂ ਹੀ ਵਿਕਦੀਆਂ ਪਈਆਂ ਦਿਹਾੜੀ ਦੇ 5-5 ਵੇਚਦਾ ਪਿਆ ਜੀ, ਸਹੀ ਉਹਨਾਂ ਸਾਥ ਨਹੀਂ ਆਖਾ ਰਿਆਜ਼ ਖਿੱਚਣ ਵੀ ਸਾਡੇ 5-5 ਲੱਖ ਰੁਪਏ ਇਹਨਾਂ ਦਾ ਮੁੱਲ ਕਰ ਲੈ, ਹੁਣ ਵਿਕੋ ਲੈ ਆਉਂਦਾ ਉਹ ਕੈਰੀ, ਮੈਂ ਜੇ ਲੈ ਲਈ ਸੂ ਜੀ, ਉਹਦਾ ਮੁੱਲ 4.5 ਲੱਖ ਮੰਗਣ ਦਾ ਕੋਈ ਤੋਕ ਬਣਦਾ ਜੀ, ਬਿਲਕੁਲ ਜੀ, ਜਿੰਨੇ ਦਾ ਜਾਨਵਰ ਹੈ ਉਹ ਪੈਸੇ ਮੰਗੋ, ਉਹ ਮੈਂ ਹੁਣ ਸਾਡੇ ਕੋਲ ਹੁੰਦੀ, ਅਸੀਂ ਉਹਦਾ ਮੁੱਲ ਕਰੀਆ 2,20,000, 1,80,000 ਦੀ ਵੇਚ ਦਈ ਤੇ ਹੈਗੀ ਇਹਨੇ ਦੀ ਹੋਰ ਕੋਈ 8 ਲੱਖ ਦੀ, ਹਾਂ ਅੱਲਾ ਦੇ ਸਪੋਰਟ ਦੇ ਜੀ, ਠੀਕ ਹੈ। ਲਓ ਜਨਾਬ, ਜਿਹੜੀ ਮੱਝ ਦੇ ਗਲ ਦੇ ਵਿੱਚ ਮਾਲਾ ਪਾਈ ਹੋਈ ਸੀ ਨਾ, ਸਾਡੇ ਕੋਲ ਕਸੂਰ ਦੀ ਪਾਰਟੀ ਆਈ ਸੀ, ਅਤੇ ਜਨਾਬ ਤੁਸੀਂ ਉਹਨਾਂ ਦੀਆਂ ਗੱਲਾਂ ਵੀ ਸੁਣ ਲਈਆਂ ਨੇ, ਮਾਰ ਕਾਲੇ ਖਾਂ ਸਿਆਲ ਦੀਆਂ ਨਾਲ ਉਹ ਬਾਈ ਦੂਸਰੇ ਨੇ, ਉਹਨਾਂ ਦਾ ਨਾਮ ਵੀ ਕਾਲਾ ਹੀ ਹੈ, ਮਕਸੂਦ ਇਹਨਾਂ ਦਾ ਨਾਮ ਸਿੱਧਾ, ਅਤੇ ਉਹਨੂੰ ਕਾਲਾ ਲੰਗਰੀਆ ਕਹਿੰਦੇ ਨੇ। ਸਾਡੇ ਕੋਲ ਜਨਾਬ ਇੱਕ ਕਸੂਰ ਦੀ ਪਾਰਟੀ ਆਈ ਸੀ, ਅਤੇ ਇਹ ਕਹਿ ਰਿਹਾ ਸੀ ਕਿ 2,32,000 ਦੀ ਮੈਂ ਮੱਝ ਦੇਣਾ, ਠੀਕ ਹੈ, ਲੇਕਿਨ ਉਹਨਾਂ ਨੂੰ ਪਤਾ ਚੱਲ ਗਿਆ, ਜਿਹੜੇ ਬੰਦੇ ਦਾ ਕੋਈ ਵੀ ਕਾਰੋਬਾਰ ਹੈ ਨਾ, ਮੈਂ ਕਾਰੋਬਾਰ ਕਰਨਾ, ਮੈਨੂੰ ਪਤਾ ਚੱਲ ਜਾਏਗਾ ਮੱਝ ਕਿਸ ਤਰ੍ਹਾਂ ਦੀ, ਇਹਨੂੰ ਟਾਈਮ ਲੱਗਿਆ ਜਾਂ ਨਹੀਂ ਲੱਗਿਆ, ਉਹਨਾਂ ਨੂੰ ਪਤਾ ਚੱਲ ਗਿਆ ਸੀ ਕਿ ਮੱਝ ਨੂੰ ਟਾਈਮ ਲੱਗਿਆ ਹੈਗਾ, ਅਤੇ ਉਹ ਇਸ ਵਾਸਤੇ ਮੱਝ ਛੱਡ ਗਿਆ ਸੀ, 2,32,000 ਦੀ ਇਹ ਕੈਲੀ ਮੱਝ ਦਿੰਦਾ ਸੀ ਜਿਹਦੇ ਗਲ ਦੇ ਵਿੱਚ ਮਾਲਾ ਪਾਇਆ ਹੋਇਆ ਸੀ। ਬਾਕੀ ਜਨਾਬ ਸਾਰੀਆਂ ਗੱਲਾਂ ਤੁਸੀਂ ਸੁਣ ਲਈਆਂ ਨੇ, ਦੇਖ ਵੀ ਲਈਆਂ ਨੇ,
ਸਾਡੀ ਅਗਰ ਕੋਈ ਗੱਲ ਬੁਰੀ ਲੱਗਦੀ ਤੁਹਾਨੂੰ ਤੁਸੀਂ ਸਾਨੂੰ ਦੱਸੋ, ਅਸੀਂ ਉਹਦੀ ਮਾਜ਼ਰਤ ਕਰਨੇ ਹਾਂ। ਲੇਕਿਨ ਅਸੀਂ ਇਹ ਤੁਹਾਡਾ ਫਾਇਦਾ ਕਰ ਰਹੇ ਹਾਂ, ਤੁਹਾਡਾ ਨੁਕਸਾਨ ਨਹੀਂ ਹੈਗਾ, ਇਹ ਸਾਡੇ ਵੀਰਾਂ ਦਾ ਨੁਕਸਾਨ ਨਹੀਂ ਹੈਗਾ, ਤੁਹਾਡਾ ਫਾਇਦਾ ਕਰ ਰਿਹਾ ਅਸੀਂ ਕਿ ਜਨਾਬ ਇਹਦੇ ਕੋਲੋਂ ਬਚੋ। ਅਸੀਂ ਤਾਂ ਆਪਣੇ ਵੀਰਾਂ ਨੂੰ ਇਹ ਕਹਾਂਗੇ ਕਿ ਭਾਈ ਜੀ ਬਚੋ ਇਸ ਬੰਦੇ ਕੋਲੋਂ, ਠੀਕ ਹੈ। ਅਤੇ ਅੱਗੇ ਹਰ ਬੰਦੇ ਨੇ ਆਪਣੀ ਮਰਜ਼ੀ ਕਰਨੀ ਹੈ, ਆਪਣੀ ਸੋਚ ਨਾਲ ਚੱਲਣਾ, ਆਪਣੇ ਜ਼ਿਹਨ ਨਾਲ ਚੱਲਣਾ ਹੈਗਾ। ਇਸ ਕੈਲੀ ਮਾਝ ਦਾ ਸਾਡੇ ਉਹ ਦੋਸਤ ਵੀ ਵੀਡੀਓ ਦੇਖਣਗੇ ਜਿਹੜੇ ਇੱਥੇ ਆਏ ਸੀ ਨਾ, 2,32,000 ਦੀ ਸਨਾਵਰ ਖਿੱਚੀ ਇਹ ਮਾਝ ਦਿੰਦਾ ਸੀ, ਨਾਲ ਮਿੰਨਤਾਂ ਵੀ ਕਰਦਾ ਸੀ। ਲੇਕਿਨ ਉਹਨਾਂ ਨੂੰ ਪਤਾ ਚੱਲ ਗਿਆ, ਇਹ ਆਪਣੀ ਗੱਲ ਦੇ ਵਿੱਚ ਫੜਿਆ ਗਿਆ। ਇਹਨੇ ਕਿਹਾ ਜੀ ਮੈਂ 9 ਵਜੇ ਚੋਈ, ਉਹਨਾਂ ਨੇ ਕਿਹਾ 9 ਵਜੇ ਚੋਈ, ਅਤੇ ਮਾਝ ਨੇ ਹਵਾਨਾ ਕਿਵੇਂ ਇੰਨਾ ਭਰ ਲਿਆ। ਉੱਥੋਂ ਜੀ ਇਹ ਗੱਲ ਦੇ ਵਿੱਚ ਫੜਿਆ ਗਿਆ, ਉਹਨਾਂ ਨੇ ਕਿਹਾ ਮਾਝ ਨੂੰ ਟਾਈਮ ਲੱਗਿਆ ਹੋਇਆ। ਕਰੋ ਜੀ ਇਹ ਮੈਂ ਮੇਰੇ ਨਾਲ ਇਹਦੀ ਸਾਂਝੀ ਲਈ ਆਈ ਮੈਂ। ਇਹ ਕੈਲੀ ਮਾਝ ਦੇ ਗੱਲ ਮੈਂ ਪਿਛਲੇ ਸੂਏ, ਮੈਂ ਹੁਣ ਦੂਸਰਾ ਸੂਆ ਸੂਈਏ, ਇਹ ਆਂਦਨ ਪਹਿਲੇ ਨੇ, ਠੀਕ ਹੈ। ਮੇਰਾ ਨੰਬਰ ਅੱਗੇ ਹੀ ਸਾਰੀ ਦੁਨੀਆ ਕੋਲ ਹੈ, ਮੇਰੇ ਨਾਲ ਇਹ ਕੋਈ ਬੰਦਾ ਡੰਡ ਰੱਖ ਲਵੇ, ਮੈਂ ਪਹਿਲਣ ਬਣਾ ਲਵੇ, ਮੈਂ ਵਪਾਰ ਛੱਡ ਦੇ ਸਾ, ਅਤੇ ਯਾ ਸਨਾਵਰ ਵਪਾਰ ਛੱਡ ਦੇਵੇ, ਠੀਕ ਹੈ। ਇਹ ਪਿਛਲੇ ਸਾਲ ਮੇਰੇ ਨਾਲ ਮੈਂ ਸਾਂਝੀ ਲਈ ਹੈ, ਇੰਨਾ ਕਾਜੀ ਘਰੇ ਰੱਖਣੀ ਹੈ, ਫਿਰ ਇਹਨਾਂ ਮੈਂ ਕਿਧਰੇ ਗੱਲੀ ਰੱਖੀ, ਹੁਣ ਤਿਆਰ ਹੋਈ ਤਾਂ ਵਾਪਸ ਲਿਆਂਦੀ ਹੈ। ਨਹੀਂ ਯਾਰ ਹੈਗਾ ਕਿਸੇ ਨੇ ਦਿੱਤੀਆਂ ਨੇ, ਤੁਹਾਨੂੰ ਪੈਸੇ ਭਰਾਏ ਨੇ ਉਦੋਂ ਪਿੱਛੋਂ, ਹਾਂ ਤੇ 20,000 ਵਿਚਾਰਿਆ ਮੰਗੀ ਤੇ ਕਰਨੀ ਹੈ। ਅਗਰ ਮੈਂ ਪਹਿਲਣ ਆਉਂਦੇ ਨੇ, ਮੈਂ ਦੂਜੇ ਨੇ ਅਗਰ ਪਹਿਲਣ ਬਣਾ ਦੇਵੇ ਨੇ, ਮੈਂ 5,00,000 ਰੁਪਇਆ ਡੰਡ ਜਲਸਾ। ਨਹੀਂ ਯਾਰ ਉਹ ਸ਼ੱਦਾ ਨਹੀਂ ਟੁੱਟੀ, ਪੁਰਾਣੇ ਥਾਣੇ ਵਾਲਾ, ਅੱਜ ਦੇ ਸੁਣੋ ਜੀ, ਸ਼ੱਦਾ ਟੁੱਟੀ ਨਹੀਂ ਪੁਰਾਣੇ ਥਾਣੇ ਵਾਲਾ, ਉਹਦੇ ਕੋਲ ਵਿਚਾਰਿਆ ਪੈਸੇ ਭਰਾਏ ਨੇ ਸਕੈਲੀ, ਮੈਂ ਤੇ ਮੁੱਟੀ 40,000 ਮੰਗੀ ਤੋਂ ਨਹੀਂ ਐਡਾ ਕਿਹੜੀ ਮੰਗੀ ਹੋ ਜਾਂਦੀ। ਲੋ ਜਨਾਬ ਉਹਨਾਂ ਨੇ ਇਹ ਵੀ ਕਿਹਾ ਕਿ ਮੱਝ ਪਹਿਲੇ ਸੂਬੇ, ਠੀਕ ਹੈ ਜੀ। ਬਾਕੀ ਤੁਸੀਂ ਮਾਰ ਕਾਲੇ ਹਾਂ ਸਿਆਲ ਦੀ ਗੱਲ ਸੁਣ ਲਈਏ ਕਿ ਮੱਝ ਅਗਰ ਪਹਿਲੇ ਸੂਬੇ ਹੋਵੇ ਤੇ ਮੈਂ 5,00,000 ਡੰਡ ਦਿਆਂਗਾ। ਫਿਰ ਸੁਣ ਲਓ, ਅੱਜ ਦੇ ਕੈਮਰਾ ਮਾਨ ਹੁਣ ਹੋਈ ਹਨੇਰਾ ਖੜਾ, ਸਾਰੀ ਨੀਲੀ ਦੇ ਵਪਾਰੀ ਆਏ ਖੜੇ ਜੀ, ਬਿਲਕੁਲ ਵਪਾਰੀ ਸਾਰੇ ਹੀ ਆਏ ਖੜੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਮੈਂ ਜਨਾਬ ਕਾਫੀ ਲੇਟ ਹੋ ਗਈ ਹੈ, ਮੈਂ ਆਪਣੇ ਵੀਰਾਂ ਕੋਲੋਂ ਇਜਾਜ਼ਤ ਲਵਾਂਗਾ। ਲੇਕਿਨ ਹਾਜੀ ਸਾਹਿਬ ਅਗਰ ਸਾਡੀ ਗੱਲ ਤੁਹਾਨੂੰ ਕੋਈ ਬੁਰੀ ਲੱਗੀ, ਅਸੀਂ ਜਨਾਬ ਮਾਜ਼ਰਤ ਕਰਨੇ ਆ। ਮਜ਼ੀਦ ਸਾਡੇ ਜਿੰਨੇ ਵੀ ਵੀਰ ਨੇ ਆਪਣਾ ਚੈਨਲ ਦੇਖਣ ਵਾਲੇ, ਸਾਡੀ ਅਗਰ ਕੋਈ ਗੱਲ ਬੁਰੀ ਲੱਗਦੀ ਹੈ ਅਸੀਂ ਉਹਦੀ ਮਾਜ਼ਰਤ ਕਰਨੇ ਆ। ਲੇਕਿਨ ਜਨਾਬ ਇਹ ਅਸੀਂ ਆਪਣੇ ਵੀਰਾਂ ਦਾ ਫਾਇਦਾ ਕਰ ਰਹੇ ਹਾਂ, ਕਿਸੇ ਦਾ ਕੋਈ ਨੁਕਸਾਨ ਨਹੀਂ ਕਰ ਰਹੇ ਹੈਗੇ। ਅਤੇ ਮੈਂ ਪਹਿਲੇ ਵੀ ਇਹ ਗੱਲ ਕੀਤੀ, ਹਰ ਬੰਦੇ ਨੇ ਆਪਣੀ ਸੋਚ ਆਪਣੇ ਜ਼ਿਹਨ ਨਾਲ ਚੱਲਣਾ ਹੈ। ਅਤੇ ਮੈਂ ਇੱਕ ਦਫ਼ਾ ਫਿਰ ਗੱਲ ਕਰਾਂਗਾ, ਅਗਰ ਸਾਡੀ ਕੋਈ ਗੱਲ ਬੁਰੀ ਲੱਗੀ ਉਹਦੀ ਅਸੀਂ ਮਾਜ਼ਰਤ ਕਰਨੇ ਹਾਂ। ਮੱਝਾਂ ਤੁਸੀਂ ਦੇਖੀਆਂ ਨੇ, ਅਗਰ ਸਾਡੇ ਕਿਸੇ ਵੀਰ ਭਰਾ ਨੇ ਮੱਝਾਂ ਖਰੀਦਣੀਆਂ ਨੇ, ਸਾਡਾ ਰਾਬਤਾ ਨੰਬਰ ਹੈ 0311-65-132, ਇਸੇ ਨੰਬਰ 'ਤੇ ਹੀ ਸਾਡੀ ਵਟਸਐਪ ਬਣੀ ਹੈ। ਅਗਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਏ, ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਸਾਨੂੰ ਅੱਛੇ ਅੱਛੇ ਕਮੈਂਟਸ ਕਰੋ, ਅੱਛੇ ਅੱਛੇ ਮਸ਼ਵਰੇ ਦਿਓ, ਅਸੀਂ ਇਨਸ਼ਾਅੱਲਾ ਆਪਣੇ ਵੀਰਾਂ ਦੇ ਮਸ਼ਵਰਿਆਂ 'ਤੇ ਅਮਲ ਕਰਾਂਗੇ। ਜ਼ਿੰਦਗੀ ਰਹੀ ਅਤੇ ਮਿਲਾਂਗੇ ਇੱਕ ਨਈ ਵੀਡੀਓ ਦੇ ਨਾਲ। ਆਪਣੇ ਮੇਜ਼ਬਾਨ ਫੈਸਲ ਜੋਯਨ ਦੀ ਇਜਾਜ਼ਤ, ਅੱਲਾ ਹਾਫਿਜ਼।